लो सुनो कैडोली किस फलूदी की लिखी कहानी करतव। ये कहानी रंग प्यार दे किताब विचों लई गई है ते अनुवाद कीता है ऋषि हिरदेपाल ने। यह घटना उस समय की है जदों साड़ी रेजिमेंट ने लेक कोमो दे नेड़े डेरा लाया होया सी। इत्थों असी फ्रांसीसियां नूं मिलना सी जिस तों द्रावड़ी ब्रिज दे लैफ्ट विंग नूं सहयोग दिता जा सके ते इत्थे मेरा दोस्त मेजर खाक छाणदा फिरदा सी। कई महीने तक लेक कोमो दे छोटे जिहे कस्बे च साडा समा बड़ी मौज मस्ती च बीतिया। इटली दीआं औरतां साडे सैनिकां नाल मज़ा लै रहीआं सन। साडे विचों हर कोई दर्जना खूबसूरत औरतां नूं अपने कलावे च वेख के अपनी सफलता नूं जाण सकदा सी। मेरा दोस्त मेजर ही इकलौता इकला सी। वह बहुत ही गंभीर ते संजीदा विचारशील रहिंदा सी। वह उन्हां लोकां तों वी वख सी जिहड़े वक्खो वक्ख औरतां नाल मौज मस्ती करन दी बजाए प्यार कर विआह दा राह चुणदे। पर मेजर तां वक्खरी ही चमड़ी दा बणिया सी। साडे इत्थे पहुंचण तों 2 दिन बाद ही प्रेम जाल च फस गया। जदों असी सारे शहर च इधर उधर मस्ती करदे ते दुनिया दीआं खूबसूरत औरतां दे नाल पैग लाउंदे उदों मेजर उस कुड़ी दी बारी वल टिकटिकी ला के वेखदा रहिंदा। मेजर ते प्यार दा रंग पूरी तरह चढ़ चुक्या सी। इहदे च वी कोई दो राय नहीं सी कि जवान कुड़ी वी उहदे इस जनून दा योग जवाब दे रही सी। मेजर साडे अधिकारियां चों सब तों बेहतर आकर्षक ते मिलनसार सी। उहदे इन्हां गुणां बारे किसे वी तरह दा संदेह नहीं सी कीता जा सकदा। सानू इह वी पता सी कि उहने अपनी इस प्रेम कहानी दे बारे कुड़ी दी देखभाल करन वालिआं नाल कोई गल नहीं कीती सी। वैसे वी इह समां विआह दे मामलिआं लई उचित नहीं सी। एक सिपाही होण दे नाते उह घुमक्कड़ ते परिवारक जीवन दे लई उचित नहीं सी, खास करके विदेशी सैनिक होण दे नाते जो अज तां इक देश च है ते कल ना जाने संसार दे किस कोने च होवे। उहदे विआह दे प्रस्ताव ते उत्साहित ना होण लई कोई कुड़ी दे घर वालिआं नूं दोषी वी नहीं ठहरा सकदा। साडी नैतिकता उच्च पायदान दी नहीं सी। उंज वी प्यार नूं चर्च तों किसे प्रकार दी मंजूरी दी जरूरत नहीं हुंदी, खास करके उहनां सैनिकां दे लई जो विदेशी जमीन ते होण। इत्थे इह वी कोई मायने नहीं सी कि साडा सामना मित्र राष्ट्र नाल है। प्यार ते जंग च सब कुछ जायज़ है। असीं उहनूं सलाह दित्ती कि वह जो कर सकता है करे। मैनू यकीन है जे कुड़ी ने अपने व्याकुल माहौल ते उच्च संस्कारां दा प्रदर्शन ना कीता हुंदा तां वह इदां करदा वी। कुड़ी नूं कोई दसण वाला नहीं सी कि प्यार अपने आप च रब दी बहुत वड्डी देण हुंदा है। उहने मेजर ते दबाव पाउंदिआं कहा कि उहदी पत्नी बणे बिना हुण वह खुश नहीं रह सकदी। मेजर इदां ही करदा। जो कुड़ी एक दिन भी कल्ली आई हुंदी तो उहदे नाल जाके पादरी नाल सलाह करदी, जिस नाल चुप चाप विआह करन दा राह साफ हो जांदा। इह ना उम्मीद भरिया मामला सी। मेजर नूं बुरी तरह इनकार दिता गया। इस सब नाल मेजर पहलां नालों वध गंभीर रहन लगा। उहने ना तां कदे शराब खान्या ते ना ही दावतां दीआं रंगीन शामां वल रुख कीता। उहने उहनां मेज़बानां वल वी नहीं देखिआ जो सानूं अक्सर बुलाया करदे सन। मेजर ने कदे उन्हां दा सद्दा प्रवान नहीं कीता। उहदा वधेरे समां बजुर्ग औरत दी देखभाल विच हवेली च ही बीतदा। उहने कदे वी अपने महबूब दा हथ इकल विच नहीं फड़िया, ना ही कदे प्यार भरे बोल कह सकिया। उहदी कुड़ी नाल सिर्फ 2-4 वार ही गल हो सकी, उह वी नृत दे दौरान। इह गल्लां वी उस समें होईआं जद बजुर्गां दा ध्यान कुड़ी दी इज्जत तों वध किसे होर जरूरी काम वल सी। कई महीने बीत गए। मेजर प्यार दे इस खेड च कुछ खास ना कर सकिया। आखिरकार वड्डे बजुर्ग चेतन हो गए। उन्होंने वेख्या कि प्यार दा भूत कुड़ी दे सिर चढ़ बोल रहा है। इस ते उन्हां संजीदा कदम चुकन दा निर्णा लिया। इस समय घर वालिआं दे कदम चुकन दा मतलब सी उन्होंने योग वर तलाश लिया है। वह अपनी आग्ञाकारी धी नूं इस तों जाणू करवा दिंदे। दुखदाई प्रेम प्रसंगा विच जिवें हुंदा है उवें कुड़ी ने भी कीता। कुड़ी रोई ते खुद नूं कमरे च डक लिया। इहदा कोई खास प्रभाव ना पिया। विआह दीआं तैयारियां जोशो खरोश नाल चलदीआं रहीआं। जिस इंसान नाल उहदा विआह होण जा रिहा सी
ਉਹ ਨਾਲ ਦੇ ਇਲਾਕੇ ਦਾ ਰਹਿਣ ਵਾਲਾ ਸੀ। ਉਹ ਅਮੀਰ ਤੇ ਖਾਨਦਾਨੀ ਨੌਜਵਾਨ ਸੀ। ਉਹਦੇ ਪਰਿਵਾਰ ਦਾ ਸਮਾਜ 'ਚ ਉੱਚਾ ਰੁਤਬਾ ਸੀ। ਉਹ ਉਹਨੂੰ ਨਫ਼ਰਤ ਕਰਦੀ ਸੀ। ਮੇਜਰ ਪ੍ਰਤੀ ਉਹਦਾ ਪਿਆਰ ਹੋਰ ਵੱਧ ਗਿਆ। ਉਹ ਪ੍ਰਾਰਥਨਾ ਕਰਦੀ ਤੇ ਅਥਾਹ ਵੇਦਨਾ 'ਚ ਰੋਂਦੀ ਰਹਿੰਦੀ। ਜੇ ਕੁੜੀਆਂ ਆਪਣੇ ਮਾਪਿਆਂ ਦਾ ਕਹਿਣਾ ਨਾ ਮੰਨਣ ਤਾਂ ਸਮਾਜ ਦਾ ਕੀ ਹੋਊ। ਵਿਆਹ ਦੀ ਘੋਸ਼ਣਾ ਦੇ ਲਈ ਕੁਝ ਦਿਨਾਂ ਬਾਅਦ ਹੀ ਦਾਵਤ ਦਾ ਸਮਾਂ ਨਿਸ਼ਚਿਤ ਕੀਤਾ ਗਿਆ। ਕੁੜੀ ਖੁੱਲ੍ਹ ਕੇ ਵਿਰੋਧ ਨਾ ਕਰ ਸਕੀ, ਪਰ ਆਪਣੀ ਅੰਤਰ ਆਤਮਾ 'ਚ ਇਹਦਾ ਵਿਰੋਧ ਨਿਰੰਤਰ ਕਰ ਰਹੀ ਸੀ। ਉਹ ਆਪਣੇ ਹੋਣ ਵਾਲੇ ਪਤੀ ਦੇ ਲਈ ਮੋਹਹੀਣ ਅਤੇ ਤਿਰਸਕਾਰ ਭਰਿਆ ਰਵੱਈਆ ਰੱਖਦੀ ਸੀ। ਉਹਨੇ ਆਪਣੀ ਵਫ਼ਾਦਾਰ ਨੌਕਰਾਣੀ ਦੇ ਹੱਥ ਮੇਜਰ ਨੂੰ ਇੱਕ ਖੱਤ ਘੱਲਿਆ। ਉਹਨੇ ਮੇਜਰ ਨੂੰ ਵਿਆਹ ਤੋਂ ਠੀਕ ਇੱਕ ਰਾਤ ਪਹਿਲਾਂ ਆਪਣੇ ਕਮਰੇ 'ਚ ਬੁਲਾਇਆ। ਉਹਨੇ ਕਿਹਾ, ਸਭ ਕੁਝ ਠੀਕ ਹੈ। ਇਹਦਾ ਸੰਕੇਤ ਦੇਣ ਲਈ ਉਹ ਬਾਰੀ 'ਚ ਇੱਕ ਚਿੱਟਾ ਰੁਮਾਲ ਬੰਨੇਗੀ। ਉਹ ਬਾਰੀ ਰਾਹੀਂ ਉਹਦੇ ਕਮਰੇ 'ਚ ਪਹੁੰਚ ਸਕਦਾ ਹੈ। ਉਹਨੇ ਲਿਖਿਆ, ਇਹ ਮੇਰੀ ਨਿਰਾਸ਼ਾ ਹੈ ਜਿਹੜੀ ਮੈਨੂੰ ਇੱਦਾਂ ਕਰਨ ਲਈ ਮਜਬੂਰ ਕਰ ਰਹੀ ਹੈ। ਮੇਰੀ ਨੈਤਿਕਤਾ ਨੇ ਪਹਿਲਾਂ ਮੈਨੂੰ ਇੱਦਾਂ ਦਾ ਕਦਮ ਚੁੱਕਣ ਤੋਂ ਰੋਕ ਹੀ ਰੱਖਿਆ ਸੀ। ਉਹ ਤੂੰ ਹੀ ਹੈ ਜਿਹਨੂੰ ਮੈਂ ਆਪਣਾ ਆਪ ਸੌਂਪਣਾ ਚਾਹੁੰਦੀ ਹਾਂ, ਸਿਰਫ ਤੂੰ। ਉਹ ਦਿਨ ਵੀ ਆ ਗਿਆ। ਹਾਲੇ ਸੂਰਜ ਛੁਪਿਆ ਨਹੀਂ ਸੀ। ਸੂਰਜ ਛੁਪਣ ਤੋਂ ਬਾਅਦ ਸੈਨਿਕ ਟੁਕੜੀ ਦੇ ਲਈ ਇੱਕ ਕਾਸਦ ਸੁਨੇਹਾ ਲੈ ਕੇ ਪਹੁੰਚਿਆ। ਸੁਨੇਹੇ 'ਚ ਰੈਜੀਮੈਂਟ ਨੂੰ ਲੈ ਕੇ ਬ੍ਰਿਗੇਡ ਦੀ ਮਦਦ ਲਈ ਤੁਰੰਤ ਜੈਨੇਵਾ ਦੇ ਲਈ ਤੁਰਨ ਲਈ ਕਿਹਾ ਗਿਆ ਸੀ, ਜਿਸ ਨਾਲ ਤੋਪਖਾਨੇ ਨਾਲ ਨਿਪਟਿਆ ਜਾ ਸਕਦਾ ਸੀ, ਅਤੇ ਉਹ ਵੀ ਤੁਰੰਤ। ਉਸ ਦਿਨ, ਉਸ ਪਲ, ਜਦ ਇੱਕ ਸੁਪਨਾ ਮੁਕੰਮਲ ਹੋਣ ਜਾ ਰਿਹਾ ਸੀ, ਇੱਕ ਅਧੂਰੀ ਇੱਛਾ ਦੀ ਪੂਰਤੀ ਹੋਣ ਜਾ ਰਹੀ ਸੀ, ਉਸ ਰਾਤ ਜਦ ਖੁਸ਼ੀਆਂ ਦਾ ਬੂਹਾ ਖੁੱਲ੍ਹਣ ਜਾ ਰਿਹਾ ਸੀ, ਇੱਕੋ ਦਮ ਹਨੇਰਾ ਛਾ ਗਿਆ ਅਤੇ ਖੁਸ਼ੀਆਂ ਦਾ ਬੂਹਾ ਬੰਦ ਹੁੰਦਾ ਦਿਸਣ ਲੱਗਾ। ਉਹਨੂੰ ਇਸ ਕਰਤੱਵ ਨੂੰ ਭੁੱਲ ਦੂਜੀ ਤਰ੍ਹਾਂ ਦੇ ਮੋਰਚੇ ਵੱਲ ਵਧਣਾ ਸੀ, ਜਿੱਥੇ ਚੁੰਮਣਾ ਅਤੇ ਪਿਆਰ ਦੇ ਬਿਨਾਂ ਸਭ ਕੁਛ ਵਾਰ ਦਿੱਤਾ ਜਾਣਾ ਸੀ। ਪਰ ਤੁਰੰਤ ਹੀ ਕਿਉਂ? ਸਵੇਰੇ ਕਿਉਂ ਨਹੀਂ? ਜਾਂ ਫਿਰ ਅੱਧੀ ਰਾਤ ਦੇ ਬਾਅਦ ਕਿਉਂ ਨਹੀਂ? ਦੁਸ਼ਮਣ ਨਾਲ ਲੜਨਾ ਜਾਂ ਉਹਨੂੰ ਮਾਰਨਾ ਜਾਂ ਖੁਦ ਮਰ ਜਾਣਾ ਜ਼ਰੂਰੀ ਹੈ? ਕੀ ਇਹਨੂੰ ਇੱਕ ਦਿਨ ਜਾਂ ਕੁਝ ਘੰਟਿਆਂ ਲਈ ਟਾਲਿਆ ਨਹੀਂ ਜਾ ਸਕਦਾ? ਕੀ ਮੋਰਚੇ 'ਤੇ ਰਵਾਨਗੀ ਦੀਆਂ ਤਿਆਰੀਆਂ ਜਾਂ ਕੋਈ ਹੋਰ ਬਹਾਨਾ ਲਾ ਕੇ ਕੁਝ ਘੰਟਿਆਂ ਲਈ ਉਲਝਾਇਆ ਨਹੀਂ ਜਾ ਸਕਦਾ? ਕੀ ਇਹ ਕਾਸਦ ਥੋੜ੍ਹਾ ਰੁਕ ਕੇ ਨਹੀਂ ਸੀ ਆ ਸਕਦਾ? ਕੁਝ ਘੰਟਿਆਂ ਦੇ ਬਾਅਦ ਉਹ ਇਸ ਸੁਨੇਹਾ ਨਹੀਂ ਸੀ ਦੇ ਸਕਦਾ? ਕੀ ਕਾਸਦ ਨੂੰ ਦੁਸ਼ਮਣ ਦੀ ਗਸ਼ਤ ਜਾਂ ਖਰਾਬ ਰਸਤੇ ਦੇ ਕਾਰਨ ਦੇਰੀ ਨਹੀਂ ਹੋ ਸਕਦੀ ਸੀ? ਉਹਨੂੰ ਵਕਤ ਸਿਰ ਨਾ ਪਹੁੰਚਣ ਲਈ ਕੌਣ ਦੋਸ਼ੀ ਮੰਨਦਾ? ਜਨੂਨ, ਕਰਤੱਵ ਅਤੇ ਸਨਮਾਨ ਦਾ ਮਾਨਸਿਕ ਦਵੰਦ ਉਹਦੀ ਆਤਮਾ 'ਚ ਘਮਸਾਨ ਰੂਪ 'ਚ ਚੱਲ ਰਿਹਾ ਸੀ। ਸਿਰਫ ਕੁਝ ਦੇਰ ਦੇ ਲਈ ਉਹਨੇ ਸੋਚਿਆ, ਜ਼ਰਾ ਜਿੰਨੀ ਦੇਰੀ ਨਾਲ ਕਈ ਸਾਥੀਆਂ ਦੀ ਜਾਨ ਜਾ ਸਕਦੀ ਹੈ। ਦੁਸ਼ਮਣ ਦੀ ਯੁੱਧ ਨੀਤੀ ਨੂੰ ਵਧੇਰੇ ਲਾਭ ਹੋ ਸਕਦਾ ਹੈ। ਸਾਨੂੰ ਯੁੱਧ 'ਚ ਕਈ ਤਰ੍ਹਾਂ ਦਾ ਨੁਕਸਾਨ ਸਹਿਣਾ ਪੈ ਸਕਦਾ ਹੈ। ਸਿਪਾਹੀ, ਅੱਗੇ ਵਧੋ ਅਤੇ ਆਦੇਸ਼ ਦਾ ਪਾਲਣ ਕਰੋ। ਹੁਕਮ ਦਾ ਪਾਲਣ ਕਰੋ ਸਿਪਾਹੀ। ਅੱਗੇ ਵਧਣ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ। ਉਹਨੇ ਹੁਕਮ ਜਾਰੀ ਕੀਤਾ। ਅਸਮਾਨ 'ਚ ਜਿਉਂ ਹੀ ਪਹਿਲਾ ਤਾਰਾ ਚਮਕਿਆ, ਰੈਜੀਮੈਂਟ ਆਪਣੇ ਰਾਹ ਹੋ ਪਈ। ਘੋੜਸਵਾਰਾਂ ਦਾ ਇਹ ਦਲ ਕਸਬੇ ਵਿੱਚੋਂ ਹੋ ਕੇ ਲੰਘਿਆ। ਮੇਜਰ ਨੇ ਆਪਣੇ ਅਧੀਨ ਆਉਂਦੇ ਸਿਪਾਹੀਆਂ ਨੂੰ ਹੁਕਮ ਦਿੱਤੇ। ਜਿਉਂ ਹੀ ਉਹ ਕੁੜੀ ਦੇ ਘਰ ਕੋਲੋਂ ਲੰਘੇ, ਮੇਜਰ ਨੇ ਵੇਖਿਆ ਉੱਥੇ ਖੁਸ਼ੀ ਦਾ ਮਾਹੌਲ ਹੈ। ਜਦ ਉਹ ਹਵੇਲੀ ਦੇ ਜਮ੍ਹਾਂ ਨੇੜਿਓਂ ਲੰਘੇ ਤਾਂ ਰੈਜੀਮੈਂਟ ਦਾ ਬਿਗੁਲ ਸ਼ਾਂਤ ਕਰ ਦਿੱਤਾ ਗਿਆ। ਮੇਜਰ ਨੂੰ ਡਰ ਸੀ ਕਿ ਖੁਸ਼ੀ ਦੇ ਮਾਹੌਲ 'ਚ ਕੋਈ ਰੁਕਾਵਟ ਨਾ ਆਵੇ। ਕਿਉਂ ਨਾ ਉਹਨੂੰ ਆਪਣੇ ਪਿਆਰੇ ਦੀ ਉਡੀਕ ਦਾ ਦਰਦ ਸਹਿਣ ਤੱਕ ਉਹਦਾ ਆਨੰਦ ਲੈਣ ਦਿੱਤਾ ਜਾਵੇ। ਬਾਰੀ 'ਚ ਚਿੱਟਾ ਰੁਮਾਲ ਬੰਨਿਆ ਹੋਇਆ ਸੀ। ਹਵਾ ਬੰਦ ਸੀ। ਰੁਮਾਲ ਬੇਜਾਨ ਜਿਹਾ ਗਰਮੀ 'ਚ ਉਤਸ਼ਾਹ ਰਹਿਤ ਟੰਗਿਆ ਹੋਇਆ ਸੀ। ਰੈਜੀਮੈਂਟ ਨੀਂਦ ਦੀ ਗੋਦ 'ਚ ਗੁਆਚੇ ਕਸਬੇ ਨੂੰ ਛੱਡ ਚੁੱਪ ਚਾਪ ਨਿਕਲ ਗਈ। ਜਲਦੀ ਕਰੋ ਜਵਾਨੋ, ਜਲਦੀ! ਕਸਬੇ ਤੋਂ ਬਾਹਰ ਆਉਂਦਿਆਂ ਹੀ ਉਹਨੇ ਪਹਾੜੀ ਉੱਤੋਂ ਕਸਬੇ ਨੂੰ ਵੇਖਿਆ। ਗਰਮ ਹਵਾ ਚੱਲਣ ਕਾਰਨ ਚਿੱਟਾ ਰੁਮਾਲ ਹਿੱਲ ਰਿਹਾ ਸੀ। ਉਹ ਅਲਵਿਦਾ ਆਖ ਰਿਹਾ ਪ੍ਰਤੀਤ ਹੋ ਰਿਹਾ ਸੀ। ਇੱਦਾਂ ਜਾਪਦਾ ਸੀ ਜਿਵੇਂ ਉਹ ਇਸ ਦਰਦਨਾਕ ਵਿਦਾਇਗੀ ਦੇ ਆਹ ਭਰ ਰਿਹਾ ਹੋਵੇ। ਸਿਰਫ ਘੋੜਿਆਂ ਦੇ ਟਾਪਾਂ ਦੀ ਆਵਾਜ਼ ਪੂਰੇ ਮਾਹੌਲ 'ਚ ਗੂੰਜ ਰਹੀ ਸੀ। ਹੌਲੀ ਹੌਲੀ ਦੁਸ਼ਮਣ ਨੇੜੇ ਅਤੇ ਕਸਬਾ ਪਿੱਛੇ ਹੋ ਰਿਹਾ ਸੀ। ਮੇਜਰ ਨੇ ਆਪਣੇ ਦੂਜੇ ਮੋਰਚੇ ਨੂੰ ਬਾਖੂਬੀ ਨਿਭਾਇਆ। ਉਹ ਕੁਝ ਪਲਾਂ 'ਚ ਹੀ ਉੱਥੇ ਸੀ। ਜੇ ਉਹ ਰਤਾ ਵੀ ਦੇਰੀ ਕਰਦਾ
ਤਾਂ ਬ੍ਰਿਗੇਡ ਦੀ ਲੈਫਟ ਵਿੰਗ ਚਾਰੇ ਪਾਸਿਆਂ ਤੋਂ ਘਿਰ ਗਈ ਹੁੰਦੀ ਤੇ ਤਬਾਹੀ ਤਾਂਡਵ ਵਿਖਾ ਚੁੱਕੀ ਹੁੰਦੀ। ਇਹ ਜਨੂਨ ਦਾ ਮਿਲਣ ਸਥਾਨ ਸੀ। ਇਹ ਮਿਲਾਪ ਉਹਨਾਂ ਵਿਚਕਾਰ ਸੀ ਜੋ ਲੰਬੇ ਸਮੇਂ ਤੋਂ ਰੁਸਣ ਦਾ ਇੰਤਜ਼ਾਰ ਕਰ ਰਹੇ ਸਨ। ਮੇਜਰ ਨੂੰ ਇਹਦਾ ਸਨਮਾਨ ਆਪਣੇ ਲੋਕਾਂ ਦੀ ਜਿੱਤ ਦੇ ਰੂਪ ਵਿੱਚ ਮਿਲਿਆ, ਪਰ ਉਹਨੂੰ ਆਪਣੀ ਜਾਨ ਦੀ ਕੁਰਬਾਨੀ ਦੇਣੀ ਪਈ। ਮੇਜਰ ਰਣਭੂਮੀ ਵਿੱਚ ਸ਼ਹੀਦ ਹੋ ਗਿਆ, ਪਰ ਉਹ ਆਪਣਾ ਸਨਮਾਨ ਬਚਾ ਗਿਆ। ਮੇਜਰ ਦੇ ਸਰੀਰ ਨੂੰ ਜਦੋਂ ਅੰਤਿਮ ਸੰਸਕਾਰ ਲਈ ਇਲਾਕੇ ਵਿੱਚ ਲਿਆਂਦਾ ਗਿਆ, ਉਦੋਂ ਵੀ ਉਹ ਰੁਮਾਲ ਹਵਾ ਵਿੱਚ ਲਹਿਰਾ ਰਿਹਾ ਸੀ।